गुरु जी का खालसा, वाहिगुरु जी की फतेह। शब्दा अवतार शांति के सोमे धन धन श्री गुरु ग्रंथ साहिब सच्चे पातशाह जी की। पवित्र गोद विच साथ बैठ करके शाम दे दीवाना दा आप जी आनंद माण रहे हो। सतगुरां दी दया दृष्टि द्वारा इस भाग प्राप्त होया आओ इस समय नूं सफला बनाइए। इतिहास के पावन प्रवाहां दे विचों आप जी ने सरवण कीता सी। मानवता दे राखे गुरु नानक साहिब जी, समय दे बादशाह बाबर नूं उहदे कीते हुए कर्मां दा दर्पण दिखा रहे ने। अकाल पुरख दी रजा विच खेड विच की कुछ होया ते होर जिन्हां ने कदे परमेश्वर नूं चितविया नहीं सी, अज जीवन विच उह कित्थे आण पुजे। सतगुरां इह भी बताया, नाल इह भी कह दिता, बाबर जे तू भुल गया उस वाहिगुरू दे दर ते इंसाफ बहुत वड्डा है। वो किसी मजहब धर्म की लिहाज नहीं रखता। इन्हां वचनां नूं सुन के बादशाह बाबर डर गया, कंबन लग पिया। गुरु नानक साहब जी नूं आखदा, महाराज मैनूं बख्श लवो, कृपा करो मेरे ते। इत्थों तक आप जी ने पावन प्रसंगां नूं सरवण कीता। आओ कुछ समां मन चित बिरतियां नूं एकागर चित बनाइए, प्रेम दी पाओ सांझ। बख्शो आसीस, गज वज के आखो जी सतनाम श्री वाहिगुरु साहिब जी, सतनाम श्री वाहिगुरु साहिब जी। सुन बाबर सी मुकते माने, शरदा धिकर दे मेह थाने। जदों गुरु नानक साहब दे वचनां नूं बाबर ने सुनिया, एक बादशाह दा मन वचनां नूं सुन के इन्ना क भै पीत हो गया, इन्ना क डर गया, दोने हाथ जोड़ के कहिंदा, सतगुरु मैं तुहानूं जाणिया, तुसीं परमेश्वर दे प्यारे हो, खुदा दी बंदगी करन वाले हो, तुहाडे वचनां दे विच मैनू अपने कर्मां दा खौफ दिसदा। मैं बड़ी श्रद्धा सहित बेनती करदा, मेरे जीवन नूं सुखी बना दिओ। मैं माड़े कर्म ते पापां तों जीवन विच के नारा कर लवा। कलवान मन लखे बिसल, मंदन कर बोलियो तह कल। तुसी कलावान हो, करामाती हो, ए कह के मथा टेक दिता ते चौंकड़ा मार के बह गया। गुरु साहिब
जेल दियां बैरकां दे सामने ही उस ग्राउंड विच मैदान च बह गए। अज समय दा बादशाह कैदियां दे विचकार बैठा धरती ते विखाता बादशाह ने वेख बादशाह तेरे ते इन्हां च हुण कोई फर्क नहीं, जिथे आप बैठी उत्थे तू बैठी। कहिंदा जी फिर भव सागर तो पार कर। बाबर ये मंग मंगदा है, मेरी जित यकीनी हो, मेरा राज भाग वड्डा हो जाए, मैं चाहके भी किसी रब दे प्यारे साधु फकीर बंदगी वाले दा कदे मन ना दुखावां। करामत मुझको दिख लावो, तक शकत है सर्ब बतावो। मेरी एक इच्छा पूरी कर दियो, कृपा करके मैनू कोई करामात दिखा दियो। बाबर कहिंदा है शक्ति दिखा दियो जी कोई अजमत, क्योंकि मुसलमान फकीर मुसलमान लोग करामातां विच यकीन रखते। बाबर ने भी यो तरला किया, कहना मर्द मैनू कोई करामात विखा दियो जी, मैं वेखनी चाहता, मेरा यकीन मेरा भरोसा होर पक्का हो जाएगा। बाबर दियां गल्लां सुन के सतगुरु हस पए। गुरु नानक साहब महाराज उच्ची उच्ची मुस्कुराउंदे हन, तुम खुदाई के अदक प्यारे, किन्नों खुदाई पतन तारे। बादशाह कहिंदे करामात क्यों वेखनी चाहुंदा है? कहिंदा इस लई वेखनी चाहुंदा भी तुसीं रब हो जां रब दे प्यारे हो, दोनां च फर्क है। रब का प्यारा जो रब न जपन वाला है, तो रब वो जी जपया जाता। मैं तो सिर्फ इस वास्ते एक करामात वेखनी चाहना भी मैं पता लगे मेरी अखा के सामने खुदा बैठा जा खुदा का बंदा बैठा। बाबर का सवाल गुरु नानक साहब कहना जे अज तुम तुर उठे हो कृपा कर ही आए हो कोई अज मत बगा दे हो। सुन कर बोले कृपा सहत है, करामात को कहर कहत है। गुरु नानक साहब महाराज कहते बाबर करामात की है? साड़ी नजर विच करामात एक कहर है, ये तो वध कुछ नहीं। कहर किनू कहते हैं? जिन्हों दुनिया की सब तो बुराई वाली गल आख्या जाए भी ये तो माड़ा कि हो ही नहीं सकता, उन्होंने कहने कहर। गुरु बाबा जी कहते कहर वेखना चाहना असी नहीं बता सकते, जबकि करामात गुरु नानक साहब वास्ते कोई वड्डी गल नहीं। चरण धरती ते मारन पानी के चश्मे वग जाते, पर बाबर नूं आखन लगे बाबर करामात विखाउणी बेवजह कहर दी निशानी, क्योंकि लोग सिद्ध पुरख मुसलमान करामात विखा के अपनी सिफत कराउंदे सी। पर गुरु पातशाह जी आखन लगे कहिंदे असीं करामात नहीं विखाउणा। कहिंदा जी तरला करदा मिहनत करदा थोड़ी जी विखा दिओ। पर सतगुरु कहिंदे पातशाह करामात विखाउण वाला ते करामात वेखण वाला दोनों कहर दे हामी हुंदे ने। जा चले हो जो है वकित रही, इस थेर कर मन डोलो नाही। पर अपना मन ना डोला, जो तू मंगना चाहना है वो मंग लै। सतगुरां दिल की गल जानी बाबर दी, क्योंकि बाबर चाहता सी जे करामात विखाउणगे पूरे होणगे ते कुछ मंग लां इन्हां तों, जे इन्हां दे पल्ले कख ना होया फिर मैं की मंगणा। गुरु साहब नूं कहिंदा करामात, सतगुरु कहिंदे तू मंग तैनूं की चाहीदा, तू जो मंगेगा निरस्वार्थ होके मंगी तैनूं वध ही बख्शांगे। बाबर की रोहु तो बड़ भागा, जो बाबर ने सतगुरां दे बचनां नूं सुनिया उन्हूं लग्या भी मेरे ते भाग बहुत वड्डे आ। फकीर प्रसन्न हो गए,
खुश होके आखन लगे कहते जो मर्जी मंग ला। कहता पातशाह ये सच है भी मैं जो मंगा तुसी दे दोगे, क्योंकि मौज में सी सब। कहते हाँ, पर मंगी अपना मन टका, जे मंगण तो बाद भी तेनों विश्वास ना होया तो कुछ नहीं बनना। कहता जी भरोसा मैनू पूरा है, जो मैं चाहना मैनू ओह बख्श दियो। प्रेम खुदाए मगन मन जानी, याते पेट भांग के आनी। गुरु नानक साहब महाराज कहते तेरे अंदर प्रेम ते खुदा लई है, बंदगी ते करदा खुदा दी, पर तेरे मन विच लालच बहुत वड्डा है, इस करके बंदगी पूरी नहीं होंदी। गुरु पातशाह कहते चंगा फिर असी तैथों एक चीज मंगते हैं, तू सानू लिया दे, जो मंगेगा तेनू दे देंगे। कहता जी हुक्म। सतगुरु कहते एक मुठ भंग दी लिया गए, भंग सुखा नशा। बाबरली बड़ा औखा हो गया, भंग कितों लैके आया, उत्ते मिलनी नहीं किसी को, क्योंकि समय के सिपाही भंग नहीं पीते, राजे भी नहीं पीते। भंग ते सुखा ते सुरफा एक ऐसा नशा है, पीन वाले का जिसम खराब हो जाता है, किसी काम जोगा नहीं रहता। सिपाही क्यों पीने, जो सतगुरां ने बचन आख्या कहते जा फिर भंग लाया नशा लाया। ये क्यों सवाल किया भी वेखद बाबर के मन च शंका आता भी जेडे ते भंग पीने साध ये मेरा की करे, शंका ही पैदा करना मन। गुरु को आके गुरु कह दर सिखा काम कर दे मन चा उल, जे गुरु ने आ कहता फिर गुरु की कर सकता। पर बाबर ने शंका नहीं मन च किया, पता सी भी ये साधु कामल फकीर ने, जे ये लालची होंदे इन्होंने मैनू कहना सी सोना दे जा हाथी दे दे महल दे दे सानू, मंगिया की उन्होंने भंग। भंग की है घा आ लगी भरे पे आसे पासे गलियां मंग, मर्द कहते एक मुठ लाया। बड़ी देर सोचता रहा कि साधु पूरे आ जिन्होंने मंगिया भी, वह जो जितों मर्जी लै सकते हैं। अज के समय च भंग इन्नी हो रही आसे पासे, उदों कड़ा घट सी जंगली बूटी है। मन च ख्याल आया भी साधु चढ़दी कला वाले आ जुड़े हुए ने, इन्हों भंग की घाट है, जो तोड़नी हो जितों मर्जी पट लैन चार। कहिंदा जी मैं लैके आ। बाबर उठिया सिपाहियां नूं कहा कहिंदा सुकी भंग लैके आओ, सुकाई हो। अरेंज किया गया, लभी गई कितों भंग प्राप्त हो, आखिरकार वह भंग मिल गई। छोटी जी टोकरी च पा के सतगुरां दे सामने लैके आया ऐ। बेपरवाह लखी दरविशा, दरबलो भजन की नहलीशा। करामात कहता सी करामात विखाती, कहता कैसे दरवेश साधु ने जिन्हां दे मन विच रत्ती मात्र भी पैसे का मोह है नहीं। किसे साधु नूं पुछ के वेखो, पहला कहिंदा फलाणी गड्डी लैनी है आ दे दियो, आ करा दो, आओ करा दो, मतलब घूम फिर के रौला पैसे दई। बाबर ने जान लिया इन्हां फकीरां नूं माया की लोड़ नहीं है, इन्हां मेरे तो मंगिया जो आम अवेलेबल है, हर थां ते मिलदा है। भंग दा भाव की नशा मस्ती। पर बाबर भी जान गया, उहदी फौज भी जान गई कि फकीर बेपरवाह, इन्हां नूं कोई लालच कोई लालच, इस करके वह भंग लै आया। मन विच कोई शंका कीता ना, हरी गुरु के जब अगारी तह बिलोक कै गिरा उचारी। पर बाबर ने लिया के भंग की टोकरी सतगुरां दे सामने रखती, बिलकुल छोटी जी टोकरी। गुरु पातशाह नूं मत्था टेकिया कहिंदा महापुरख तुहाडी भेटा त्यार। बाबर नूं पहला बड़े मिले आ, कोई कहिंदा सी हीरिया दा हार दे दे सोना चांदी दे दे, पहले साधु मिले।
ਜਿਹੜੇ ਇੱਕ ਰਾਜੇ ਨੂੰ ਕਹਿੰਦੇ ਭੰਗ ਲਿਆ ਦੇ ਤੇ ਕੋਈ ਮਸਤਾਨਾ ਬੰਦਾ ਵੀ ਲਿਆ ਦੂ, ਭੀਖ ਮੰਗਣ ਵਾਲਾ ਵੀ ਲਿਆ ਦੂ, ਕੋਈ ਵੱਡੀ ਚੀਜ਼ ਹੈ। ਪਰ ਪਰਖ ਸੀ ਇਹ ਕਿ ਬਾਬਰੇ ਸੋਚਦਾ ਵੀ ਏਡੇ ਵੱਡੇ ਸਾਧੂ ਹੋ ਕੇ ਭੰਗ 'ਤੇ ਖੜ੍ਹੇ ਆ, ਕਿ ਨਸ਼ੇੜੀ ਹੋਣਗੇ, ਮਸਤ ਮੌਲਾ ਹੋਣਗੇ, ਨਹੀਂ ਉਹਦੇ ਮਨ 'ਚ ਨਹੀਂ ਆਇਆ। ਉਹ ਤਾਂ ਇਹ ਸੋਚਦਾ ਹੈ, ਦੇਖੋ ਸੋਚਣ ਦਾ ਨਜ਼ਰੀਆ ਨਾ ਆਪਣਾ, ਇਹ ਵੀ ਸੋਚ ਸਕਦਾ ਸੀ ਜਿਹੜੇ ਭੰਗ ਮੰਗਦੇ ਭੰਗੀ ਹੋਣਗੇ। ਉਹਨੇ ਕੀ ਸੋਚਿਆ ਵੀ ਇਹਨਾਂ ਨੂੰ ਮਾਇਆ ਧਨ ਦੌਲਤ ਸ਼ੌਹਰਤ ਕਿਸੇ ਕੰਮ ਨਹੀਂ, ਇਹ ਮੈਨੂੰ ਘਾਹ ਮੰਗਾ ਕੇ ਪਰਖਦੇ, ਜੜੀ ਬੂਟੀਆਂ ਘਾਹ ਭੂਸੀ ਹੁੰਦਾ ਜੰਗਲਾਂ ਦਾ, ਹੋਰ ਕੀ ਹੈ। ਸਤਿਗੁਰਾਂ ਵੀ ਵੇਖ ਲਿਆ ਵੀ ਮਨ ਕਰਕੇ ਇਹਨੇ ਕੋਈ ਸ਼ੰਕਾ ਕੀਤਾ ਨਹੀਂ। ਮਹੱਲਾ ਪਹਿਲਾ ਘਰ ਦੂਜਾ। ਫਿਰ ਗੁਰੂ ਪਾਤਸ਼ਾਹ ਨੇ ਬਾਬਰ ਨੂੰ ਉਪਦੇਸ਼ ਬਖਸ਼ਿਸ਼ ਕੀਤਾ ਗੁਰਬਾਣੀ ਵਿੱਚ, ਰਾਗ ਤਲੰਗ ਮਹੱਲਾ ਪਹਿਲਾ ਘਰ ਦੂਜਾ, ਦੂਜੇ ਘਰ ਸੁਰਤਾਲ ਵਿੱਚ ਸ਼ਬਦ ਨੂੰ ਗਾਉਣ ਦਾ ਹੁਕਮ ਕੀਤਾ। ਜਦੋਂ ਪਾਤਸ਼ਾਹ ਨੇ ਵੇਖਿਆ ਨਾ ਵੀ ਬਾਬਰ ਹੁਣ ਪ੍ਰੇਮ ਕਰਦਾ ਸਾਡੇ ਨਾਲ, ਇਹ ਪ੍ਰੇਮ ਦੀ ਨਿਸ਼ਾਨੀ। ਪ੍ਰੇਮ 'ਚ ਤੁਸੀਂ ਜੋ ਵੀ ਮੰਗੋਗੇ ਉਹ ਰੜਕਦਾ ਹੀ ਨਹੀਂ ਗਾ, ਜ਼ਹਿਰ ਮੰਗ ਲਓ, ਸੋਨਾ ਚਾਂਦੀ ਮੰਗ ਲਓ, ਜਿੱਥੇ ਰੜਕ ਗਿਆ ਉੱਥੇ ਪ੍ਰੇਮ ਨਹੀਂ। ਮੰਗਿਆ ਵੀ ਉੱਥੇ ਜਾਂਦਾ ਜਿੱਥੇ ਹੱਕ ਹੁੰਦਾ। ਅਤੇ ਗੁਰੂ ਪਾਤਸ਼ਾਹ ਨੇ ਬਾਬਰ ਨੂੰ ਆਪਣਾ ਸਮਝ ਕੇ ਪ੍ਰੇਮ ਦੇ ਵਿੱਚ ਉਹਨੂੰ ਕਹਿ ਦਿੱਤਾ ਭੰਗ ਲਿਆ ਕੇ ਦੇ ਦੇ। ਉਹਨੇ ਭੰਗ ਲਿਆ ਕੇ ਰੱਖ ਦਿੱਤੀ। ਹੁਣ ਦੇਖੋ ਪ੍ਰਸੰਗ ਤੁਸੀਂ ਸੁਣ ਰਹੇ ਹੋ ਨਾ, ਇਹਦਾ ਭਾਵ ਕੀ ਹੈ ਅਤੇ ਸੁਣਾਉਣ ਵਾਲੇ ਅੱਜ ਕੱਲ੍ਹ ਕੀ ਸੁਣਾਉਂਦੇ ਆ। ਲਓ ਜੀ, ਗੁਰੂ ਸਾਹਿਬ ਨੂੰ ਬਾਬਰ ਨੇ ਭੰਗ ਦੇ ਦਿੱਤੀ ਜੀ, ਭੰਗ ਮੱਥਾ ਟੇਕ ਦਿੱਤਾ। ਪਰ ਗੁਰੂ ਸਾਹਿਬ ਬਾਣੀ 'ਚ ਲਿਖਦੇ ਆ, ਦੱਸੋ ਕਰੋ ਅਰਥ ਫਿਰ ਆ ਕੇ। ਜਿਹੜੇ ਹੁਣ ਪੜ੍ਹੇ ਨਹੀਂ ਇਤਿਹਾਸ, ਜਿਹਨਾਂ ਨੂੰ ਪਤਾ ਹੀ ਨਹੀਂ ਬਰੀਕੀਆਂ ਦਾ, ਉਹ ਬਾ ਰੌਲਾ ਪਾ ਲੈਣਗੇ, ਲੈ ਜੀ ਬਾਬੇ ਨਾਨਕ ਕੋਲ ਭੰਗ ਲੈ ਕੇ ਬਾਬਰ ਆ ਗਿਆ ਜੀ, ਇਹਦਾ ਮਤਲਬ ਮਰਦ ਪੀਂਦੇ ਸੀ, ਇਹ ਕਵੀ ਨੇ ਲਿਖਤਾ ਜੀ। ਅਮੂਰਤ ਪੜ੍ਹਤਾ ਲੈਂਦੇ, ਰੌਲਾ ਪਾਉਣ ਤੋਂ ਪਹਿਲਾਂ ਬਾਣੀ ਦਾ ਸ਼ਬਦ ਤੇ ਪੜ੍ਹ ਲੈਂਦੇ, ਗੁਰੂ ਸਾਹਿਬ ਕੀ ਕਸਵੱਟੀ ਲਾ ਰਹੇ ਆ, ਕੀ ਪਰਖਦੇ ਆ। ਗੁਰੂ ਬਾਬਾ ਜੀ ਦੇ ਸਨਮੁਖ ਲਿਆ ਕੇ ਜਦੋਂ ਭੰਗ ਰੱਖ ਦਿੱਤੀ ਤੇ ਸਤਿਗੁਰਾਂ ਨੇ ਸ਼ਬਦ ਉਚਾਰਤਾ ਰਾਗ ਤਲੰਗ ਦੇ ਵਿੱਚ। ਇਸ ਸ਼ਬਦ ਵਿੱਚ ਬਾਬਰ ਨੂੰ ਸੰਬੋਧਨ ਕੀਤਾ ਏ ਇੱਕ ਓਂਕਾਰ ਸਤਿਗੁਰ ਪ੍ਰਸਾਦ, ਇੱਕ ਓਂਕਾਰ ਸਤਿਗੁਰ ਪ੍ਰਸਾਦ, ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਸਤ ਨਾਸ਼ ਤੋਂ ਰਹਿਤ ਹੈ, ਗੁਰ ਚੇਤਨ ਹੈ, ਪ੍ਰਸਾਦ ਆਨੰਦ ਸਰੂਪ। ਜੋ ਸਤ ਚਿੱਤ ਆਨੰਦ ਹੈ ਮੇਰੀ ਉਹਨੂੰ ਵੰਦਨਾ, ਉਹ ਇੱਕ ਹੀ ਸੀ ਇੱਕ ਹੀ ਹੈ ਹੁਣ ਇੱਕ ਹੀ ਰਹਿਣਾ ਏ। ਓ ਤੇਰਾ ਭਾਂਗ ਖਲੜੀ ਮੇਰਾ ਕੀਤ, ਬਾਬਰ ਨੂੰ ਸਤਿਗੁਰੂ ਕਹਿੰਦੇ ਆ ਭਾਓ ਤੇਰਾ ਭਾਂਗ ਖਲੜੀ ਮੇਰਾ ਚੀਤ। ਜੇ ਬਾਬਰ ਦਾ ਪ੍ਰੇਮ ਬਣਿਆ ਗੁਰੂ ਨਾਨਕ ਸਾਹਿਬ ਨੂੰ ਵੇਖ, ਉਹ ਤਾਂ ਲੈ ਕੇ ਆਇਆ ਭੰਗ, ਤੇ ਸਾਹਿਬ ਨੇ ਫਰਮਾਤਾ ਭਾਓ ਨਾਮ ਹੈ ਪ੍ਰੇਮ ਦਾ, ਕਹਿੰਦੇ ਤੇਰਾ ਪ੍ਰੇਮ ਹੈ ਭੰਗ ਵਰਗਾ। ਭੰਗ ਕਿਉਂ ਆਖਿਆ, ਕੁਛ ਹੋਰ ਵੀ ਕਹਿ ਸਕਦੇ ਸੀ। ਭੰਗ ਦਾ ਜਿਹੜਾ ਰੰਗ ਹੈ ਜਦੋਂ ਚੜ੍ਹ ਜਾਏ ਨਾ, ਬਸ ਫਿਰ ਦੁਨੀਆ ਮਿੱਤਰਾਂ ਦੀ ਉਹ ਦਿਸਦੀ ਆ। ਆਹ ਜਦੋਂ ਕਿਤੇ ਸ਼ਿਵਰਾਤਰੀ ਦਾ ਸਮਾਂ ਹੁੰਦਾ, ਕਿੰਨੇ ਤੁਰੇ ਫਿਰਦੇ ਹੁੰਦੇ, ਬੰਬ ਬੰਬ ਬੋਲੇ ਕਰਦੇ, ਪਤਾ ਹੁੰਦਾ ਉਹਨਾਂ ਨੂੰ ਆਪਣੇ ਰੰਗਾਂ ਦਾ ਵੀ ਕੀ ਹੋ ਰਿਹਾ। ਕਦੇ ਕਿਸੇ ਨਿਹੰਗ ਸਿੰਘ ਨੂੰ ਵੇਖ ਲਓ, ਜਦੋਂ ਕਿਤੇ ਚੜ੍ਹੀ ਹੋਵੇ ਦੇਗ, ਜਗੜਾ ਕੱਢਾ ਹੁੰਦਾ, ਲਲਕਾਰੇ ਕੱਢੇ ਮਾਰਦੇ, ਪਰ ਉੱਥੇ ਲੱਥ ਜਾਂਦਾ ਨਾ। ਸਤਿਗੁਰ ਕਹਿੰਦੇ ਤੇਰਾ ਪ੍ਰੇਮ ਇੱਕ ਭੰਗ ਵਰਗਾ ਹੈ, ਖਲੜੀ ਮੇਰਾ ਚੀਤ, ਮੇਰਾ ਚਿੱਤ ਖਲੜੀ ਇੱਕ ਝੋਲਾ ਹੈ। ਕਹਿੰਦੇ ਤੂੰ ਪ੍ਰੇਮ ਦੀ ਭੰਗ ਲੈ ਕੇ ਆ ਗਿਆ ਅਤੇ ਮੈਂ ਆਪਣੇ ਝੋਲੇ ਵਿੱਚ ਰੱਖ ਲਈ, ਅਰਥ ਕੀ ਬਣ ਗਿਆ। ਗੁਰੂ ਸਾਹਿਬ ਕਹਿੰਦੇ ਤੂੰ ਸਾਡੇ ਲਈ ਪ੍ਰੇਮ ਲੈ ਕੇ ਆਇਆ, ਅਸੀਂ ਤੇਰਾ ਪ੍ਰੇਮ ਆਪਣੇ ਦਿਲ 'ਚ ਰੱਖ ਲਿਆ। ਤੋ ਸਤਨਾਮ ਭਾਓ ਤੇਰਾ ਭਾਂਗ ਖਲੜੀ ਮੇਰਾ ਚੀਤ। ਕਿੱਡੇ ਪ੍ਰੇਮ ਦੇ ਬਚਨ। ਪ੍ਰੇਮ ਕੀ ਸੀ, ਉਹ ਇਹ ਵੀ ਕਹਿ ਸਕਦਾ ਸੀ ਮਰਜ਼ ਮੈਂ ਬਾਦਸ਼ਾਹ ਮੈਂ ਭੰਗਾਂ ਲੱਭਦਾ ਫਿਰਾਂ, ਤੁਸੀਂ ਮੈਨੂੰ ਕਿਹੜੇ ਕੰਮ ਲਾਇਆ। ਆਪਾਂ ਨੂੰ ਕੋਈ ਆਖਦੇ ਫਲਾਣਾ ਕੰਮ ਕਰਿਆ ਜਾਂ ਡਸਟਬਿਨ ਸੁੱਟਿਆ ਕੂੜੇ ਵਾਲਾ, ਕੀ ਕਹਾਂਗੇ, ਮੈਂ ਕੋਈ ਭੰਗੀ ਹਾਂ, ਸਫਾਈ ਕਰਮਚਾਰੀ ਹਾਂ। ਬੋਲਦਾ ਹੀ ਤਾਂ ਨਾ ਕਈ ਵਾਰੀ, ਇਹ ਕੰਮ ਮੈਂ ਨਹੀਂ ਕਰ ਸਕਦਾ, ਅਸੀਂ ਨਹੀਂ ਕਰ ਸਕਦੇ। ਪਰ ਗੁਰੂ ਸਾਹਿਬ ਨੇ ਇੱਕ ਬਾਦਸ਼ਾਹ ਨੂੰ ਕਿਹਾ ਭੰਗ ਲਿਆ, ਜਿਹਦੇ ਅੱਗੇ ਪਤਾ ਨਹੀਂ ਕਿੰਨੇ ਹਜ਼ਾਰਾਂ ਸਿਪਾਹੀ ਸਲਾਮਾਂ ਕਰਦੇ, ਉਹ ਲੈ ਆਇਆ। ਸਤਿਗੁਰੂ ਕਹਿੰਦੇ ਤੇਰਾ ਪਿਆਰ ਹੈ ਭੰਗ ਵਰਗਾ,
ਕਿ ਭੰਗ ਪ੍ਰੇਮ ਤੂੰ ਸਾਨੂੰ ਸੌਂਪ ਦਿੱਤਾ, ਅਸੀਂ ਤੇਰਾ ਪ੍ਰੇਮ ਆਪਣੇ ਹਿਰਦੇ 'ਚ ਰੱਖ ਲਿਆ, ਪਾਓ ਤੇਰਾ ਭੰਗ ਖਲੜੀ ਮੇਰਾ ਜੀਤ। ਗੁਰੂ ਪਾਤਸ਼ਾਹ ਕਹਿੰਦੇ ਤੂੰ ਸਾਡੇ 'ਤੇ ਸ਼ੰਕਾ ਨਹੀਂ ਕੀਤਾ, ਤੂੰ ਖੁਦਾ ਮੌਲਾ 'ਤੇ ਉਂਗਲ ਨਹੀਂ ਚੁੱਕੀ, ਬੇਸ਼ੱਕ ਤੂੰ ਲੱਖ ਵਾਰ ਪਰ ਤੇਰਾ ਮਨ ਅੱਜ ਪਵਿੱਤਰ ਹੈ। ਮੈਂ ਦੇਵਾਨਾ ਭਇਆ ਅਤੀਤ, ਮੈਂ ਦੇਵਾਨਾ ਭਇਆ ਅਤੀਤ, ਕਹਿੰਦੇ ਮੈਂ ਆ ਨਾ ਆਪਣੇ ਆਪ ਨੂੰ ਕਹਿ ਰਹੇ ਗੁਰੂ ਨਾਨਕ ਸਾਹਿਬ, ਕਹਿੰਦੇ ਦੇਵਾਨਾ ਹੋ ਗਿਆ ਆਸ਼ਿਕ, ਕਾਹਦਾ ਨਸ਼ੇ ਵਾਲਾ ਆਸ਼ਿਕ। ਮੈਂ ਦੇਵਾਨਾ ਭਇਆ ਅਤੀਤ, ਅਤੀਤ ਨਾਮ ਹੈ ਵਿਰਾਗੀ ਦਾ, ਨਸ਼ਈ ਦਾ। ਗੁਰੂ ਪਾਤਸ਼ਾਹ ਕਹਿੰਦੇ ਤੂੰ ਭੰਗ ਲੈ ਆਇਆ ਪ੍ਰੇਮ ਦੀ, ਤੇ ਤੇਰਾ ਪ੍ਰੇਮ ਮੈਨੂੰ ਚੜ ਗਿਆ, ਗੋਸਾ ਦਾ ਨਾਮ ਇਹ ਆ ਨਸ਼ਾ ਪ੍ਰੇਮ ਦਾ, ਜਿਹਦੇ ਪਰਥਾਏ ਗੁਰੂ ਕਲਗੀਧਰ ਕਹਿੰਦੇ ਆ ਸਾਚ ਕਹੂ ਸੁਣ ਲਿਓ ਸਭੈ ਜਿਨ ਪ੍ਰੇਮ ਕੀਓ ਤਿੰਨ ਹੀ ਪ੍ਰਭ ਪਾਇਓ। ਇਹਨੇ ਗੁਰਬਾਣੀ ਦੇ ਅਰਥ ਐਵੇਂ ਨਾ ਲੱਲੀ ਛੱਲੀ ਨੂੰ ਸੁਣ ਕੇ ਰੌਲਾ ਪਾਈ ਜਾਇਆ ਕਰੋ ਵੀ ਆਹ ਕਹਿਤਾ ਜੀ ਗੁਰੂ ਸਾਹਿਬ ਅੱਗੇ ਭੰਗ ਲੈ ਆਇਆ ਜੀ, ਉਹ ਮਰਦ ਆਪ ਲਿਖਦੇ ਮਨ ਰਾਗ ਤਲੰਗ 'ਚ ਲਿਖੇ ਆ, ਨਿੱਤ ਪੜ੍ਹਦੇ ਹੋ ਸੁਣਦੇ ਹੋ, ਕਦੇ ਅਰਥ ਪੜ੍ਹੋ ਸੁਣੋ ਪਤਾ ਲੱਗੇ ਵੀ ਜੇ ਗੁਰਬਾਣੀ 'ਚ ਲਿਖਿਆ ਤਾਂ ਇਤਿਹਾਸ 'ਚ ਲਿਖਤਾ ਫਿਰ ਟੀਕਾ ਕਿਉਂ ਲੱਗ ਗਿਆ, ਚੀਕਾਂ ਕਿਉਂ ਨਿਕਲ ਗਈਆਂ। ਮਕਸਦ ਕੀ ਹੈ? ਇਤਿਹਾਸ ਨੂੰ ਨਿਗਲੈਕਟ ਕੀਤਾ ਜਾਏ, ਰਿਜੈਕਟ ਕੀਤਾ ਜਾਏ, ਜਦ ਕੌਮ ਆਪਣਾ ਇਤਿਹਾਸ ਆਪ ਭੰਡਣ ਲੱਗ ਪਈ ਤਾਂ ਫਿਰ ਕੌਮ ਕਾਹਦੀ ਹੈ? ਤੁਹਾਨੂੰ ਗੁਰਬਾਣੀ 'ਚ ਥੋੜ੍ਹਾ ਪਤਾ ਲੱਗਣਾ ਵੀ ਪੰਜ ਪਿਆਰੇ ਹੋਏ ਆ, ਲਿਖਿਆ ਤਾਂ ਨਹੀਂ। ਦੱਸੋ ਜੀ ਅਮਰ ਸੰਚਾਰ ਦਾ ਸਮਾਂ ਲਿਖਿਆ ਗੁਰਬਾਣੀ 'ਚ, ਗੁਰਬਾਣੀ ਪਰਮੇਸ਼ਰ ਦਾ ਹੁੰਦਾ, ਇਤਿਹਾਸ ਵਿੱਚੋਂ ਪਤਾ ਲੱਗਣਾ ਪੰਜ ਪਿਆਰੇ ਕਿੱਥੇ ਸਨ। ਗੁਰੂ ਕਲਗੀਧਰ ਜੀ ਦੇ ਚਾਰ ਪੁੱਤਰਾਂ ਨੇ ਸ਼ਹਾਦਤ ਦਾ ਜਾਮ ਪੀਤਾ, ਗੁਰਬਾਣੀ 'ਚ ਥੋੜ੍ਹਾ ਲਿਖਿਆ, ਗੁਰਬਾਣੀ 'ਤੇ ਰੱਬੀ ਹੈ ਉੱਤੇ ਤੁਰਦੀ ਹੈ, ਇਹ ਪੜ੍ਹਨ ਵਾਸਤੇ ਇਤਿਹਾਸ ਹੀ ਤਾਂ ਪੜ੍ਹਨਾ ਪੈਣਾ ਨਾ, ਉਹਦੇ 'ਤੇ ਕੈਂਚੀ ਚੁੱਕ ਲਓ ਇਤਿਹਾਸ ਗਲਤ ਹੈ ਜੀ, ਕਵੀ ਸੰਤੋਖ ਸਿੰਘ ਦਾ ਫਲਾਣਾ, ਫਿਰ ਕਿਹਦਾ ਲੈ ਕੇ ਆਉਂਗੇ, ਕਿਸੇ ਮੁਸਲਮਾਨ ਦਾ ਜਾ ਰਿਹਾ ਸੱਸ ਦਾ ਕਿਹਦਾ ਲਿਆਓ। ਜਿਹੜੀ ਕੌਮ ਇਤਿਹਾਸ ਦੇ ਵਿਰੁੱਧ ਹੋ ਗਈ ਉਹ ਕੌਮ ਰਹਿ ਸਕਦੀ ਹੈ? ਤੁਸੀਂ ਆਪਣੇ ਵੱਟ ਵਡੇਰਿਆਂ ਦੀ ਹਿਸਟਰੀ ਛੱਡ ਦਿਓ ਵੀ ਸਾਡਾ ਪੁਰਾਣਾ ਜੱਦੀ ਪਿੰਡ ਕਿਹੜਾ, ਦਾਦਾ ਕੌਣ ਸੀ, ਪੜਦਾਦਾ, ਆਖੋ ਜੀ ਮੇਰਾ ਤਾਂ ਕੋਈ ਦਾਦਾ ਪੜਦਾਦਾ, ਲੋਕ ਤੁਹਾਡੇ ਪਿਓ ਨੂੰ ਕੀ ਕਹਿਣਗੇ, ਸਮਝ ਗਏ ਨਾ ਕੀ ਕਹਿਣਗੇ, ਵੀ ਜਿਹਦੇ ਪਿਓ ਦਾ ਹੀ ਨਹੀਂ ਪਤਾ ਉਹ ਕੌਣ। ਅਤੇ ਜਿਹੜੀ ਕੌਮ ਆਪਣਾ ਇਤਿਹਾਸ ਭੁੱਲ ਜੇ ਉਹ ਕੌਮ ਨੂੰ ਤੁਸੀਂ ਕੌਮ ਕਿੱਥੋਂ ਆਖੋ? ਗੁਰੂ ਨਾਨਕ ਸਾਹਿਬ ਨੇ ਆਖ ਦਿੱਤਾ ਕਹਿੰਦੇ ਮੈਂ ਦੀਵਾਨਾ ਭਇਆ ਅਤੀਤ, ਮੈਂ ਦੀਵਾਨਾ ਹੋ ਗਿਆ ਪ੍ਰੇਮ ਦਾ, ਰੱਬ ਦੇ ਪ੍ਰੇਮ ਦਾ, ਮੈਨੂੰ ਐਸਾ ਨਸ਼ਾ ਤੇਰੀ ਪ੍ਰੇਮ ਦੀ ਭੰਗ ਦਾ ਚੜ ਗਿਆ, ਇਹ ਲੋੜ ਨਹੀਂ ਲੱਥਦੀ, ਇਹ ਨਸ਼ਾ ਨਹੀਂ ਲੈਂਦਾ, ਇਹ ਅੰਗ ਅੰਗ ਵਿੱਚ ਸਮਾਇਆ ਹੋਇਆ। ਜਦੋਂ ਸਤਿਗੁਰਾਂ ਦੇ ਬਚਨ ਸੁਣਦਾ ਬਾਬਰ ਹੈਰਾਨ ਸੀ, ਇੱਕ ਮੁੱਠ ਭੰਗ ਦੀ ਸਤਿਗੁਰਾਂ ਨੇ ਚੁੱਕੀ ਅਤੇ ਐਡਾ ਵੱਡਾ ਗਹਿਰਾ ਬਚਨ ਕਹਿਤਾ, ਭੰਗ ਦਾ ਕੰਮ ਕੀ ਹੈ? ਉਹਨਾਂ ਸਮਿਆਂ 'ਚ ਚਿੱਟਾ ਥੋੜ੍ਹੀ ਸੀ, ਅੱਜ ਵਾਲਾ ਸਿੰਥੈਟਿਕ ਨਸ਼ਾ ਥੋੜ੍ਹਾ ਸੀ, ਨਸ਼ਿਆਂ 'ਚੋਂ ਨਸ਼ਾ ਕੀ ਸੀ, ਜਾਂ ਸ਼ਰਾਬ ਸੀ, ਭੰਗ ਸੀ, ਅਫੀਮ ਸੀ। ਅਤੇ ਗੁਰੂ ਸਾਹਿਬ ਨੇ ਪਰਖ ਕਿੱਥੇ ਕੀਤੀ? ਕਿਉਂਕਿ ਅਫੀਮ ਬਾਦਸ਼ਾਹ ਦੀ ਜੇਬ 'ਚੋਂ ਮਿਲ ਜੂਗੀ, ਵੱਡੇ ਲੋਕਾਂ ਦਾ ਖਾਣਾ ਸੀ, ਸ਼ਰਾਬ ਮਿਲ ਜੂਗੀ, ਮੰਗਿਆ ਕੀ ਉਹਨਾਂ ਨੇ ਭੰਗ, ਕਿਹੜਾ ਰਾਜਾ ਜਿਹੜਾ ਭੰਗ ਜੇਬ 'ਚ ਪਾਈ ਫਿਰਦਾ, ਸਮਝਦੇ ਹੋ ਨਾ ਗੁਰੂ ਨਾਨਕ ਸਾਹਿਬ ਮਹਾਰਾਜ ਕਿੱਥੇ ਗੱਲ ਕਰ ਰਹੇ ਆ, ਮੰਗਾਇਆ ਵੀ ਉਹਦੇ ਤੋਂ ਉਹ ਹੈ ਜੋ ਮਿਲਦਾ ਨਹੀਂ ਸੀ ਕਿਸੇ ਰਾਜੇ ਨੂੰ। ਅਤੇ ਸਾਹਿਬ ਕਹਿੰਦੇ ਮੈਂ ਦੇਵਾਨਾ ਭਇਆ ਅਤੀਤ, ਮੈਂ ਤੇ ਰੱਬ ਦਾ ਨਸ਼ਈ ਬਣ ਗਿਆ, ਨਸ਼ੇੜੀ ਬਣ ਗਿਆ, ਮੈਨੂੰ ਪ੍ਰੇਮ ਦੀ ਲੋੜ, ਪ੍ਰੇਮ ਦਾ ਨਸ਼ਾ ਹਰ ਵੇਲੇ ਚੜਿਆ ਰਹਿੰਦਾ ਏ। ਕਰ ਕਾਸਾ ਦਰਸ਼ਨ ਕੀ ਭੂਖ, ਕਰ ਕਾਸਾ ਦਰਸ਼ਨ ਕੀ ਭੂਖ, ਕਰ ਕਹੀਏ ਹੱਥ, ਕਾਸਾ ਕਹੀਏ ਪਿਆਲਾ ਬਣਾ ਲਿਆ, ਕਹਿੰਦੇ ਮੈਂ ਆ ਹੱਥ ਅੱਡੇ ਤੇਰੇ ਅੱਗੇ ਪਿਆਲਾ ਬਣਾ, ਕਾਹਦੇ ਵੀ ਅੱਗੇ ਭੀਖ ਕਾਹਦੀ ਮੰਗੀ, ਦਰਸ਼ਨ ਕੀ ਭੂਖ, ਰੱਬ ਨਿਰੰਕਾਰ ਵਾਹਿਗੁਰੂ ਦੇ ਦਰਸ਼ਨਾਂ ਦੀ ਪਿਆਸ ਰੱਖੀ ਮਨ 'ਚ, ਇਹ ਮੰਗਿਆ ਦਰਸ ਤੇਰੇ ਕੀ ਪਿਆਸ ਮਨ, ਦਰਸ਼ਨ ਦੇਖ ਜੀਵਾ ਗੁਰ ਤੇਰਾ, ਇਹ ਪਿਆਸ ਹੈ ਮੰਗਣਾ ਤੇ ਗੁਰੂ ਕੋਲੋਂ ਇਹ ਸੀ, ਮੰਗ ਤੇ ਸਿੱਖ ਦੀ ਆਹ ਸੀ ਸਤਿਗੁਰੂ ਜੀ ਤੁਹਾਡੇ ਦਰਸ਼ਨ ਹੋਣ, ਦੀਦਾਰ ਹੋਣ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਪੁਰਸਾ ਦਾਨ, ਦਾਨਾ ਸਰਦਾਰ, ਨਾਮ ਦਾਨ, ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨੀ ਇਸ਼ਨਾਨ। ਹੁਣ ਤਾਂ ਕੰਮ ਹੋਰੇ ਪਾਸੇ ਚੱਲਿਆ ਹੋਇਆ, ਵੀਜ਼ਾ ਦਾਨ, ਆਈਲੈਟਸ ਦਾਨ, ਪਤਾ ਨਹੀਂ ਕਿਆ ਕਿਆ ਬਣਾਇਆ ਲੋਕਾਂ, ਆਹ ਦੇ ਦਿਓ, ਆਹ ਕਰਾ ਦਿਓ ਜੀ, ਪਲਾਟ ਵਿਕਾ ਦਿਓ ਜੀ, ਕੇਸ ਜਿਤਾ ਦਿਓ, ਕਿਹੜੇ ਕੰਮਾਂ 'ਚ ਪੈ। ਗੁਰੂ ਸਾਹਿਬ ਕਹਿੰਦੇ ਕਰ ਕਾਸਾ ਦਰਸ਼ਨ ਕੀ ਭੂਖ, ਮੈਂ ਆਪਣੇ ਹੱਥ ਨੂੰ ਪਿਆਲਾ ਬਣਾ ਲਿਆ ਪਾਣੀ ਪੀਣ ਵਾਸਤੇ, ਪ੍ਰੇਮ ਦਾ ਜਲ ਛਕਣ ਵਾਸਤੇ। ਕਹਿੰਦੇ ਮੈਨੂੰ ਭੁੱਖੀ ਹੁਣ ਤੇਰੇ ਦੀਦਾਰ ਦੀ ਲੱਗਦੀ, ਤੇਰੇ ਦਰਸ਼ਨਾਂ ਤੋਂ ਬਗੈਰ ਮੈਂ ਹੁਣ ਜੀ ਨਹੀਂ ਸਕਦਾ। ਮੈਂ ਧਰਮ ਕੋ ਨੀਤ ਨੀਤ ਮੰਗਣਾ ਸਿਖਾਉਂਦੇ ਰੱਬ ਦੇ ਘਰ ਤੋਂ ਕੀ ਮੰਗਣਾ। ਕਹਿੰਦੇ ਮੈਂ ਧਰਮ ਕੋ ਨੀਤ ਨੀਤ, ਮੈਂ ਸਿੱਧੀ ਨੀਤ ਨਾਲ ਨੀਤ ਹਮੇਸ਼ਾ ਤੇਰੇ ਦਰ ਤੋਂ ਮੰਗਣਾ। ਕੀ ਮੰਗਿਆ? ਕਰ ਕਾਸਾ ਦਰਸ਼ਨ ਕੀ। ਸਿੱਖ ਨੇ ਗੁਰੂ ਕੋਲ ਆ ਕੇ ਮੰਗਣਾ ਸੀ ਗੁਰੂ ਦਰਬਾਰ ਵਿੱਚ, ਸਤਿਗੁਰੂ ਜੀ ਨਿੱਤ ਦੀਦਾਰ ਬਖਸ਼ ਜਾਇ ਕਰੋ, ਤੰਦਰੁਸਤ ਰੱਖਿਓ। ਕਿਵੇਂ? ਜਿਹਨੂੰ ਇਹ ਹੈ ਮੰਗ ਲਿਆ ਵੀ ਮਹਾਰਾਜ ਮੈਨੂੰ ਤੇਰੇ ਦਰਸ਼ਨ ਚਾਹੀਦੇ ਆ, ਗੁਰੂ ਮੰਜੇ 'ਤੇ ਪਾਊਗਾ ਉਹਨੂੰ ਨਹੀਂ ਕਹਿਣਾ, ਵਿਸ਼ਵਾਸ ਹੋਣਾ। ਜਦੋਂ ਮੈਂ ਕਿਹਾ ਪਾਤਸ਼ਾਹ ਮੈਨੂੰ ਅੰਮ੍ਰਿਤ ਵੇਲਾ ਬਖਸ਼ ਦੇ, ਉਸ ਡਾਢੇ ਨੂੰ ਫਿਕਰ ਹੋ ਗਿਆ ਵੀ ਜੇ ਅੰਮ੍ਰਿਤ ਵੇਲਾ ਇਹਨੂੰ ਚਾਹੀਦਾ ਹੈ ਤਾਂ ਸਾਵਧਾਨ ਹੋਣਾ ਚਾਹੀਦਾ, ਤੰਦਰੁਸਤ ਹੋਣਾ ਚਾਹੀਦਾ। ਉਹ ਤੋਂ ਮੰਗਣੀ ਨਹੀਂ ਪਈ ਤੰਦਰੁਸਤੀ। ਗੁਰੂ ਪਾਤਸ਼ਾਹ ਕਹਿੰਦੇ ਮੈਂ ਦਰ ਮੰਗਤ ਨੀਤਾ ਨੀਤ, ਤੇਰੇ ਦਰ ਤੋਂ ਮੈਂ ਨਿੱਤ ਮੰਗਦਾ ਮੈਨੂੰ ਤੇਰੇ ਦਰਸ਼ਨ ਚਾਹੀਦੇ, ਤੇਰੇ ਦਰਸ਼ਨਾਂ ਤੋਂ ਬਗੈਰ ਮੈਨੂੰ ਕਿਸੇ ਵਸਤੂ ਦੀ ਲੋੜ ਨਹੀਂ। ਉਹ ਦਰਸ਼ਨ ਕੀ ਕਰੋ ਸਮਾਏ, ਬਹੁ ਦਰਸ਼ਨ ਕੀ ਕਰੋ ਸਮਾਏ, ਤੇਰੇ ਦਰਸ਼ਨਾਂ ਦੀ ਮੈਂ ਸਮਾਏ ਕਹੀਏ ਚਾਹਤ ਰੱਖਦਾ, ਇੱਛਾ ਕੁਛ ਹੋਰ ਨਹੀਂ ਚਾਹੀਦਾ। ਬੜੇ ਪਤਨ ਬਾਣੀ ਵਿੱਚ ਲਿਖੇ ਨੇ ਮੈਂ ਕਿਆ ਮੰਗੋ ਕਿਛ ਥਿਰ ਨਾ ਰਹਾਈ, ਹਰ ਦੀਜੈ ਨਾਮ ਪਿਆਰੀ। ਕੀ ਮੰਗਾਂ ਮੈਂ ਦੁਨੀਆ ਕੋਲ? ਇੱਥੇ ਤਾਂ ਸਥਿਰ ਕੋਈ, ਪੁੱਤ ਮੰਗ ਲਿਆ ਸਦਾ ਨਹੀਂ ਰਹਿਣਾ, ਧੀ ਮੰਗ ਲਈ ਸਦਾ ਨਹੀਂ ਰਹਿਣੀ, ਮਕਾਨ ਕੋਠੀ ਸਵਾਸ ਮੰਗ ਲਏ ਸਦਾ ਨਹੀਂ ਰਹਿਣੇ, ਅਤੇ ਮਿੱਟਣ ਵਾਲੀਆਂ ਚੀਜ਼ਾਂ ਨੇ ਮਿੱਟੀ। ਮੈਂ ਕੀ ਮੰਗਾਂ ਜੋ ਸਦਾ ਸਥਿਰ ਹੋਵੇ, ਜੋ ਸਦਾ ਰਹਿਣ ਵਾਲਾ ਹੋਵੇ? ਪਾਤਸ਼ਾਹ ਮੈਂ ਰੱਬਾ ਤੇਰੇ ਦਰ ਤੋਂ ਮੰਗਦਾ ਤੇਰੇ ਦਰਸ਼ਨ ਮਿਲ ਜਾਣ ਅਤੇ ਤੇਰਾ ਪ੍ਰੇਮ ਮਿਲ ਜਾਣ। ਨਿੱਤ ਦੀ ਅਰਦਾਸ ਪਿੰਡ ਤੋਂ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ, ਤੇਰੇ ਤੋਂ ਬਗੈਰ ਮੈਂ ਕੁਝ ਹੋਰ ਮੰਗਾਂ ਮੈਨੂੰ ਦੁੱਖ ਲੱਗ, ਮੈਂ ਨਹੀਂ ਮੰਗ ਸਕਦਾ। ਗੁਰੂ ਨਾਨਕ ਸਾਹਿਬ ਦੀਆਂ ਤੇ ਮੰਗਾਂ ਇਹ ਨੇ, ਤੇ ਗੁਰੂ ਨਾਨਕ ਦੇ ਰਾਹ ਤੇ ਚੱਲਣ ਵਾਲੇ ਦੀਆਂ ਮੰਗਾਂ ਕੀ ਹੋ ਗਈਆਂ? ਜਦ ਤੱਕ ਆਪਾਂ ਸਾਰੇ ਵਿੱਚ ਹੀ ਹਾਂ, ਜ਼ੋਰ ਲੱਗਿਆ ਪਿਆ ਮੈਨੂੰ ਤੰਦਰੁਸਤੀ ਦਵਾ ਦੇ, ਨਹੀਂ ਮਰਦੀ ਫਿਰ ਇਹ ਚੱਲ ਜਿੱਥੇ ਮਰਜ਼ੀ। ਤੂੰ ਕਹਿੰਦਾ ਭਗਤੀ ਮੇਰੀ ਥਾਂ ਕੋਈ ਹੋਰ ਕਰ ਲੇ, ਨਾਮ ਕੋਈ ਹੋਰ ਜਪ ਲੇ, ਸੇਵਾ ਕੋਈ ਹੋਰ ਕਰ ਲੇ, ਸਿਹਤਮੰਦ ਰੱਬ ਮੈਨੂੰ ਬਣਾ ਦੇ, ਕਿਵੇਂ ਹੋ ਸਕਦਾ? ਦਵਾਈ ਤੂੰ ਖਾਏਗਾ, ਸਿਹਤ ਤੇਰੀ ਠੀਕ ਹੋਣੀ ਕਦੇ ਹੋਇਆ? ਉਹ ਬੁਖਾਰ ਮੈਨੂੰ ਚੜਿਆ ਦੋ ਦਿਨ ਗੱਲ ਖਰਾਬ ਹੈ। ਮੈਂ ਕਹਾਂ ਭਾਈ ਮਨਜੀਤ ਸਿੰਘ ਨੂੰ ਮੇਰੀ ਦਵਾਈ ਤੁਸੀਂ ਖਾਈ ਚਲੋ ਮੈਂ ਠੀਕ ਹੋ ਜਾਊਂਗਾ, ਨਹੀਂ ਜਿਹੜਾ ਖਾਊ ਉਹੀ ਠੀਕ ਹੋਊਗਾ। ਅਤੇ ਗੁਰੂ ਨਾਨਕ ਸਾਹਿਬ ਮਹਾਰਾਜ ਬਾਬਰ ਨੂੰ ਕਹਿੰਦੇ ਆ ਤੇਰੇ ਨਾਮ 'ਤੇ ਲੱਖਾਂ ਲੋਕ ਹੋਣਗੇ ਚਾਦਰਾਂ ਚਾੜਨ ਵਾਲੇ, ਹੁੰਦੇ ਆ ਰਾਜੇ ਦੇ ਨਾਲ ਅਲਖਾਂ ਜਗਾਉਣ ਵਾਲੇ, ਪੀਰਾਂ ਦੀ ਦਰਗਾਹ 'ਤੇ ਜਾਣ ਵਾਲੇ, ਕੋਈ ਚਿਸ਼ਤੀ ਦੀ ਦਰਗਾਹ 'ਤੇ ਜਾਂਦਾ ਅਜਮੇਰ ਸ਼ਰੀਫ ਕੁੜਕੇ ਦੇ। ਇੱਦਾਂ ਗੱਲ ਨਹੀਂ ਬਣਨੀ, ਕਦੇ ਆਪ ਜਪਣਾ ਪੈਣਾ, ਇੱਕ ਆਸ ਰੱਖਣੀ ਪੈਣੀ ਵਾਹਿਗੁਰੂ ਦੇ ਅੱਗੇ, ਰੱਬਾ ਮੈਨੂੰ ਤੇਰੇ ਦਰਸ਼ਨਾਂ ਦੀ ਪਿਆਸ ਚਾਹੀਦੀ ਹੈ। ਉਹ ਪਿਆਸ ਜਾਗਣੀ ਚਾਹੀਦੀ ਹੈ, ਜੇ ਪਿਆਸ ਨਾ ਲੱਗੇ ਤਾਂ ਪਾਣੀ ਬੇਕਾਰ ਹੈ, ਭੁੱਖ ਨਾ ਲੱਗੇ ਤਾਂ ਭੋਜਨ ਜ਼ਹਿਰ ਹੈ। ਸਾਡੇ ਚੋਂ ਕਿੰਨੇ ਕੁ ਲੋਕ ਨੇ ਜੀ ਜਿਹੜੇ ਭੁੱਖ ਲੱਗੇ ਰੋਟੀ ਖਾਂਦੇ ਅਤੇ ਪਿਆਸ ਲੱਗੇ ਪਾਣੀ ਪੀਂਦੇ? ਹੈ ਕੋਈ? ਬੇਵਜ੍ਹਾ ਡੱਫੀ ਜਾਣਾ ਸਾਰਾ ਦਿਨ ਪਾਣੀ ਹੱਥ 'ਚ ਬੋਤਲ, ਪਿਆਸ ਲੱਗਣੀ ਕਿਉਂ? ਸਿਸਟਮ ਖਰਾਬ ਹੋ ਗਿਆ, ਪਾਣੀ ਪੀ ਪੀ ਕੇ ਲੋਕਾਂ ਦੀਆਂ ਕਿਡਨੀਆਂ ਨੂੰ ਸੋਜਾ ਚੜਿਆ ਪਿਆ, ਆਇਓਡੀਨ ਬਾਹਰ ਹੋ ਗਿਆ ਸਾਰਾ, ਸੋਡੀਅਮ ਬਾਹਰ ਹੋ ਗਿਆ ਸਾਰਾ, ਕਿਉਂਕਿ ਸਿਸਟਮ ਨੂੰ ਨਾ ਕਦੇ ਭੁੱਖ ਲੱਗਣ ਦਿੱਤੀ ਨਾ ਕਦੇ ਪਿਆਸ ਲੱਗਣ। ਪਸ਼ੂਆਂ ਦੀ ਕਦੇ ਕਿਡਨੀ ਚੇਂਜ ਹੁੰਦੀ ਵੇਖੀ ਨਹੀਂ ਕਿਸੇ? ਮੈਂ ਨਹੀਂ ਵੇਖੀ, ਕਿਉਂਕਿ ਪਿਆਸ ਲੱਗੀ ਪਾਣੀ ਪੀਂਦੇ ਆ, ਭੁੱਖ ਲੱਗੀ ਭੋਜਨ ਖਾਂਦੇ ਆ। ਅਤੇ ਗੁਰੂ ਸਾਹਿਬ ਤੇ ਪਿਆਸ ਦੀ ਗੱਲ ਕਰਦੇ ਆ ਕਿ ਦੁਨੀਆਂ ਦੇ ਬਿਮਾਰ ਹੋਣ ਦਾ ਕਾਰਨ ਇੱਕੋ ਹੀ ਹੈ, ਕਿਸੇ ਨੂੰ ਪੁੱਛ ਲਓ ਕਹਿੰਦਾ ਜੀ ਭੁੱਖ ਨਹੀਂ ਲੱਗਦੀ,
पानी पीता कहता प्यास नहीं लगी, प्यास लगी ते पीता पानी अमृत है, भुख लगी ते खादा भोजन अमृत के समान है, भावे रोटी सुखी क्यों ना। ते गुरु साहब कहते जे मेरे मन में तेरे प्रेम की प्यास ही नहीं लगी ते तेरे दर्शन मेरे लिए कादे दर्शन ने। जिदन प्यास लग गई कहते मैं दर मांगो नीता नीत तेरे दर तो मैं नित यही मंगदा कि वाहगुरु मैं तेरे दर्शन चाहिए दीदार चाहिए। ये कदों होगी जिदन प्रेम की प्यास लगी, हम प्रेम तो है नहीं दुनिया बिना प्रेम तो गुरुद्वारे चर्च मंदिर मस्जिद तुरी पर कोई गुरुद्वारे जाता कह देना वो इतने तुरैया फिर चल मेरे नाल पांच पंचमियां नहा यार तेरा काम कहते चलिए फिर हम प्यास चाहत। गुरु साहब कहते आ चाहत अंदर हो गए प्रेम की कोई तत्तियां तवियां भी डुला नहीं सकती, आरिया नाल चीरे भी जान प्यास बुझदी नहीं। मैं दर मांगत भीखिया पाए, मैं दर मांगत भीखिया पाए कहते मैं ते तेरे दर तो भीख मांगदा भीख। असी दुनिया को मंगता कह सकते सानू लोग मंगण वाले लगते पर कदे सोचिया नहीं बंदे हाथ इतों बड़ा ते मंगता दुनिया के कोई दाता ते कोई है सारा जमाना मंगत्या का इतने तुरै फिरता कोई भी है। गुरु पातशाह कहते मैं तेरे दर तो भीख मंगी है, क्यों मंगी तेन दाता जाने है, तेरे वर्गा दाता कोई है। नित पढ़ते हैं सबना जिया का एक दाता सो मैं विसर ना कर, तू सारे जीवों का दाता एक तो बगैर कोई दूजा दाता हो सकता भी है ही नहीं कोई असं मनी कर। बड़े पत्र सतगुरां ने लिखे ने बाणी दे विच एक दाता सब जगत भिखारिया, दाता इको ही है सारा जग भिखारियां दा मंगदियां दा मंगदे सारे रब कोलों ने। कहिंदे जदों सारिआं ने रब कोलों मंग के तैनू देणा तूं सिद्धा मंग लै, मंगण दा तरीका सिख भीखक बन गया मंगदा बन गया। हम भीखक भिखारी तेरे तू निज पत है दाता, जद जद तू दानी बन के रब दे घर आएगा सीधी गल है मंजी पकाएगा सतनाम बस गल है पंजाबी तो शब्द जितन नीमा होके आएगा झोली हट सच्चे पातशाह मैं मंगता हाँ मेरा तेरे बिना कोई भुखा नहीं जाना पड़ेगा। सतगुरु कहते मैं भीख गाएगा, गुरु नानक साहब कहते कि असी की बने फिरते हैं सानू लगता साढ़े वर्गा दानी कोई कोई दानी नहीं, असं दानी नहीं हो सकते कदे भी नहीं हो सकते। दाते दियां दातां चो जे चार चीजा देतियां ते दाते बन गए असं सेवा कर सकते सेवक बन सकते हैं। दाता बनने वाला तो जग ते जमे ही कोई नहीं, दाता तो एक ही है एक दाता सब जगत के खाते हर जात चरण मंगना। गुरु साहब कहते गुरु को आके तरीका सिखी का मर्द मैं मंगना सिखा दो, बाकी तो गल्लां बाद दियां ब्रह्म ज्ञानी बनना खालसा बनना जथेदार बनना और अलम कलम जो कुछ भी होया ये तो बाद दियां गल्लां, तू पहला मंगता बनना तो सिख किवें बनेगा। सतनाम मंगता भी रब का बनना, लोगों का नहीं बनना जिहड़ा बेमोहताज बापा किसी की परवाह नहीं करता जो किसी की खुशामद नहीं करता किसी का मुहताज ही नहीं। रब किसी का मुहताज है जी ब्याह रब साढ़े फलाने तो डरता है नहीं, वो भी परवाह है। मर्द कहते मैं उस मंग उस रब के कोलों मंगता हाँ मंगता बन के बाबरा कि तू भी मंग के वेख पर मंगी प्रेम न प्यास लगी हो वे। प्यास तुहानू प्यास लगी है पानी मिलता नहीं कोई तुहानू एक गिलास पानी दे दे तुसी अंदरों की दोगे जी आसीस तुसी करो ठंडा पानी पी के आयो भावे तुहाडे सामने कोई कोल्ड ड्रिंक लई फिरदा यार नहीं वधिया लगदा पीता हो भुख लगी होवे
ਰੋਟੀ ਲਿਆ ਦੇ ਅਸੀਸਾਂ ਨਿਕਲਦੀਆਂ ਯਾਰ ਵਾਹ। ਮੇਰਾ ਦਿਲ ਕਰਦਾ ਸੀ ਕੁਝ ਖਾ ਕੇ ਆਵਾਂ, ਤੂੰ ਤੇ ਬੰਦਾ ਹੀ ਬਹੁਤ ਵਧੀਆ ਯਾਰ, ਲੈ ਕੇ ਆ ਕੇ ਨਾਲ ਹੀ ਖੜ ਗਏ, ਦਿਲ ਹੀ ਕਰਦੀ। ਸਾਹਿਬ ਕਹਿੰਦੇ ਅੰਦਰ ਪਿਆਸ ਲੱਗੀ ਹੋਵੇ ਤੇ ਵਾਹਿਗੁਰੂ ਦਰਸ਼ਨ ਬਖਸ਼ ਦੇ, ਇਹਦੇ ਵਰਗਾ ਆਨੰਦ ਕੋਈ ਨਹੀਂ ਆਖੋ ਸਤਨਾਮ। ਕਹਿੰਦੇ ਮੈਂ ਮੰਗਤੇ ਮੈਂ ਤੇਰੇ ਦਰ ਤੋਂ ਪ੍ਰੇਮ ਮੰਗਿਆ ਸੀ, ਪ੍ਰੇਮ ਦੀ ਦਾਤ ਮੰਗੀ ਹੈ ਰਹਾਓ ਇਸ ਕੁਸਮ ਮਿਰਗ ਮੈਂ ਹਰਨਾ। ਬੜੇ ਪਿਆਰ ਦੇ ਬਚਨ ਸਤਿਗੁਰੂ ਕਹਿੰਦੇ, ਕਹਿੰਦੇ ਕੇਸਰ ਕੁਸਮ ਮਿਰਗ ਮੈਂ ਹਰਨਾ। ਕੇਸਰ ਅੱਜ ਵੀ ਮਹਿੰਗਾ ਜਿਹੜਾ ਸੀ ਸਾਹਿਬ ਤਾਂ, ਕੁਸਮ ਸੋਹਣੇ ਸੋਹਣੇ ਫੁੱਲਾਂ ਦੀ ਮਹਿਕ, ਮਿਰਗ ਮੈਂ ਉਹ ਕੀ ਹੁੰਦਾ, ਮਿਰਗ ਦੀ ਨਾਭੀ ਹਿਰਨ ਦੀ ਨਾਭੀ ਵਿੱਚ ਪੈਦਾ ਹੋਣ ਵਾਲੀ ਕਸਤੂਰੀ। ਚੱਕੀ ਤੇ ਦੁਨੀਆਂ ਕਰਦੀ ਹੈ ਪਰ ਅਸਲ ਜਿਹੜੀ ਕਸਤੂਰੀ ਹੈ ਨਾ ਅੱਜ ਵੀ ਲੱਖਾਂ ਦੀ ਹੈ। ਪਹਿਲਾਂ ਤਾਂ ਉਹਦੀ ਮਹਿਕ ਦਾ ਪਤਾ ਹੀ ਨਹੀਂ ਕਿਸੇ ਨੂੰ, ਉਹ ਵੱਡੇ ਵੱਡੇ ਰਾਜੇ ਮਹਾਰਾਜੇ ਵਰਤਦੇ ਸੀ, ਪੈਸੇ ਦੀਆਂ ਚੀਜ਼ਾਂ ਅੱਜ ਵੀ ਮਿਲ ਜਾਂਦੀ ਪਰ ਮਿਲਦੀ ਬਹੁਤ ਘੱਟ ਹੈ। ਸਵਾਦ ਮਿਲਦਾ ਸਾਰਾ ਕੁਛ ਹੀ ਹੈ ਓਰਿਜਨਲ ਮਿਰਗ ਹੈ। ਮਹਾਰਾਜ ਕਹਿੰਦੇ ਕੇਸਰ ਹੋ ਗਿਆ, ਫੁੱਲਾਂ ਦੇ ਅਦਰ ਹੋ ਗਏ, ਕਸਤੂਰੀ ਤੋਂ ਵੱਡੀ ਖੁਸ਼ਬੂ ਕਿਹਦੇ 'ਚ ਹੋ ਸਕਦੀ, ਕਸਤੂਰੀ ਤੋਂ ਵੱਧ ਖੁਸ਼ਬੂ ਨਹੀਂ ਕਿਤੇ ਆ ਸਕਦੀ। ਹਰਨਾ ਹਰਨਾ ਨਾਮ ਸੋਨੇ ਦਾ, ਕਦੇ ਸੋਨੇ 'ਚ ਖੁਸ਼ਬੂ ਨਹੀਂ ਆਉਂਦੀ। ਸੋਨੇ 'ਤੇ ਭਾਵੇਂ ਅਤਰ ਚੜ੍ਹਾ ਦਿਓ, ਡੀਓਡਰੈਂਟ ਲਾ ਦਿਓ, ਡੀਓ ਪਾ ਦਿਓ, ਪਰਫਿਊਮ ਪਾ ਦਿਓ, ਕੁਛ ਵੀ ਭਾਵੇਂ ਦਵਾਈ ਦੇ ਲਿਆ ਕੇ ਪਰਫਿਊਮ ਲਾ ਦਿਓ, ਇੱਕ ਤੋਂ ਇੱਕ ਚੜ੍ਹਦਾ ਅਭੀ ਨਹੀਂ ਗੱਲ ਕਰ। ਮਿਰਗ ਮੈਂ ਹਰਨਾ, ਸਤਿਗੁਰੂ ਕਹਿੰਦੇ ਆ ਜਿੰਨਾ ਕੁਝ ਵੀ ਹੈ ਕੇਸਰ ਨੂੰ ਮੈਂ ਕਹਿ ਸਕਦੀ ਕੋਈ ਚੀਜ਼ ਨਹੀਂ, ਪਰ ਕੇਸਰ ਜਿਹੜੀ ਚੀਜ਼ 'ਤੇ ਲੱਗ ਜੇ ਖੁਸ਼ਬੂ ਆਉਣ ਲੱਗ ਜਾਏ ਸੋਨੀ ਦੁਨੀਆ ਆਉਣ। ਕਾਗਜ਼ ਦੇ ਆ ਫੁੱਲਾਂ 'ਚੋਂ ਕਦੇ ਮਹਿਕ ਆਈ ਹੈ? ਸਾਹਿਬ ਕਹਿੰਦੇ ਸਾਡਾ ਹਾਲ ਇਹੀ ਹੈ, ਅਸੀਂ ਕੇਸਰ ਵਾਂਗੂ ਸੋਨੇ ਵਾਂਗੂ ਚਮਕਦੇ ਫਿਰਦੇ ਹਾਂ, ਖੁਦ ਨੂੰ ਮਹਾਨ ਦੱਸਦੇ ਫਿਰਦੇ ਹਾਂ, ਪਰ ਯਾਰ ਸਾਡੀ ਮਹਾਨਤਾ ਕਿਸੇ ਦੇ ਕੰਮ ਨਹੀਂ ਆਉਂਦੀ। ਮੈਨੂੰ ਲੱਗਦਾ ਮੈਂ ਆਪਣੇ ਰਿਸ਼ਤੇਦਾਰਾਂ 'ਚ ਬਹੁਤ ਚੰਗਾ, ਮੇਰੇ ਬਿਨਾਵਾਂ ਦਾ ਨਹੀਂ ਸਕਦਾ। ਬੜੀ ਵਾਰ ਬੜੇ ਵਿਆਹਾਂ 'ਚ ਬੁਲਾਉਂਦੀ ਨਹੀਂ, ਉਹ ਸਾਰਿਆਂ ਨਾਲ ਹੁੰਦਾ ਹੈ। ਬੜੇ ਕੰਮ ਹੋਏ, ਕਿਸੇ ਨੇ ਖੰਡਪੜ ਸਾਹਿਬ ਕਰਾਇਆ, ਦੱਸਿਆ ਵੀ ਹੈ ਨਹੀਂ, ਫਿਰ ਕੀ ਕਿਹਾ ਉਹ ਯਾਰ ਦੱਸਦੇ ਦਿੰਦੇ, ਇੰਨਾ ਤਾਂ ਕਹਿ ਸਕਦੇ ਸੀ, ਬੰਦਾ ਲੜਦਾ ਹੀ ਫਿਰਦਾ ਨਾ ਰਿਸ਼ਤੇਦਾਰਾਂ ਨਾਲ, ਭੁਲੇਖਾ ਕੀ ਸੀ, ਮੇਰੇ ਬਿਨਾਂ ਕੰਮ ਨਹੀਂ ਕੋਈ ਹੋਣਾ। ਗੁਰੂ ਸਾਹਿਬ ਕਹਿੰਦੇ ਕਿ ਮਨ ਦੇ ਭੁਲੇਖੇ ਨੇ, ਰੱਬ ਬਿਨਾਂ ਕਿਸੇ ਦਾ ਨਹੀਂ ਸਰਦਾ, ਅਤੇ ਲੋਕ ਕਹਿੰਦੇ ਸਾਨੂੰ ਰੱਬ ਦੀ ਲੋੜ ਕੋਈ, ਪਰ ਸਮਝ ਉਦੋਂ ਆਉਣੀ ਜਦੋਂ ਅੰਦਰ ਪ੍ਰੇਮ ਹੋਵੇ। ਜਦ ਪਿਆਸ ਲੱਗੇਗੀ, ਪਿਆਸ ਲੱਗੀ ਹੋਵੇ ਨਾ, ਬੰਦਾ ਬੀਕਾਨੇਰ ਤੱਕ ਵੀ ਜਾਂਦਾ ਪਾਣੀ ਲੱਭਦਾ ਫਿਰਦਾ, ਯਾਰ ਕਿਤੇ ਮਿਲਦੇਗਾ ਮਿਲਦੇਗਾ, ਅਤੇ ਜੇ ਰੱਜਿਆ ਨਾ ਹੱਥ 'ਚ ਪਾਣੀ ਦੀ ਬੋਤਲ ਫੜੀ ਹੈ, ਪਾਣੀ ਪੂਣੀ ਪਿਲਾਉਣ ਵਾਲੇ ਦੀ ਪੂਰੀ ਦਿੱਤੀ ਹੈ, ਸ਼ਾਇਦ ਕਹਿੰਦੇ ਰੱਬ ਦਾ ਕੀ ਕਸੂਰ ਹੈ, ਕਸੂਰ ਤੇਰਾ ਆਪਣਾ, ਪਿਆਸ ਤੈਨੂੰ ਨਹੀਂ ਲੱਗਦੀ, ਡਾਈਜੈਸ਼ਨ ਪ੍ਰੋਬਲਮ ਤੈਨੂੰ ਹੈ, ਤੂੰ ਆਖੇ ਕਿ ਮੈਨੂੰ ਰੋਟੀ ਨਹੀਂ ਪੱਚਦੀ ਡਾਕਟਰ ਵੱਲ, ਉਹ ਕੀ ਕਰੂਗਾ, ਪਿਆਸ ਦੱਸ ਗਏ ਕੀ ਪਿਆਸ ਮਨ ਲੱਗ ਗਈ। ਗੁਰੂ ਸਾਹਿਬ ਕਹਿੰਦੇ ਬਾਬਰ ਜਦੋਂ ਤੱਕ ਰੱਬ ਨਾਲ ਪ੍ਰੀਤ ਨਹੀਂ ਬਣਦੀ ਉਦੋਂ ਤੱਕ ਨਾਮ ਦਾ ਨਸ਼ਾ ਨਹੀਂ ਚੜ੍ਹਦਾ, ਇਹ ਤੇ ਨਸ਼ਾ ਹੈ ਸਰ, ਰੋਮ ਰੋਮ ਦੇ ਵਿੱਚ ਰੰਗ ਰੰਗ ਦੇ ਵਿੱਚ ਐਸਾ ਚੜ ਜਾਂਦਾ ਹੈ, ਟੁਕੜੇ ਟੁਕੜੇ ਹੋਇਆ ਵੀ ਇਹ ਲੱਥਦਾ ਨਹੀਂ, ਸਰਬ ਸਰੀਰੀ ਚੜ੍ਹਨਾ। ਕਹਿੰਦੇ ਆਹ ਚੀਜ਼ਾਂ ਤੇ ਆਮ ਲੋਕਾਂ ਦੇ ਸਰੀਰ ਨਾਲ ਚੜ੍ਹਦੀਆਂ ਨੇ, ਕੇਸਰ ਸੰਦਲ ਸੈਫਰਨ ਜੋ ਕੁਝ ਵੀ ਹੈ, ਸੋਨਾ ਚਾਂਦੀ ਪਲੈਟੀਨਮ ਹਰ ਬੰਦਾ ਖਰੀਦ ਸਕਦਾ, ਪਲੈਟੀਨਮ ਮਹਿੰਗਾ, ਤੁਸੀਂ 10 ਤੋਲੇ ਸੋਨਾ ਨੋਰਮਲ ਲੈ ਲਓ ਤੇ ਪਲੈਟੀਨਮ ਤੁਹਾਡਾ 1 ਜਾਂ 2 ਤੋਲੇ ਬਸਾਂ ਹੋਣਾ, ਮਹਿੰਗਾ ਨਾ ਸੋਨੇ ਨਾਲ, ਜਿਹਨੂੰ ਚਿੱਟਾ ਸੋਨਾ ਕਹਿੰਦੇ ਪਲੈਟੀਨਮ ਗੋਲਡ। ਮਹਾਰਾਜ ਕਹਿੰਦੇ ਭਾਵੇਂ ਉਹ ਪਾ ਲਾ, ਚਿੱਟਾ ਸੋਨਾ ਪਾ ਲਾ, ਹਰਨਾ ਕਹਿੰਦੇ ਸਰੀਰਾਂ 'ਤੇ ਚੜ੍ਹਦਾ, ਫਿਰ ਕੀ ਹੋ ਗਿਆ, ਕਦੇ ਕਿਸੇ ਸੋਨੇ ਨੇ ਕਿਸੇ ਦਾ ਸਰੀਰ ਸੋਨੇ ਵਰਗਾ ਬਣਾਇਆ ਨਹੀਂ, ਤਾਂ ਹੀ ਸਿਆਣਿਆਂ ਨੂੰ ਕਹਿਣਾ ਪੈ ਗਿਆ ਨਾ, ਭੱਠ ਪਵੇ ਉਹ ਸੋਨਾ ਜਿਹੜਾ ਕੰਨਾਂ ਨੂੰ ਖਾਵੇ, ਵੀ ਕੀ ਕਰਨਾ ਸੋਨਾ ਪਾ ਕੇ ਐਸਾ ਜੇ ਅੰਦਰ ਨੂੰ ਸੁਨਹਿਰੀ ਨਾ ਬਣਾ ਸਕਿਆ, ਚੰਗਾ ਹੀ ਮਨ ਕਾਲਾ ਸੋਨਾ ਚਿੱਟਾ ਪਾਈ ਕਰ, ਸੋਨਾ ਸੁਨਹਿਰੀ ਪਾਈ ਕਰ। ਗੁਰੂ ਸਾਹਿਬ ਕਹਿੰਦੇ ਸਰੀਰਾਂ 'ਤੇ ਚੜ੍ਹਨ ਵਾਲੇ ਰੰਗ ਨੇ ਪਰ ਮਨ 'ਤੇ ਇਹਨਾਂ ਦਾ ਰੰਗ ਚੜ੍ਹਦਾ ਹੀ ਨਹੀਂ, ਚੰਦਨ ਭਗਤਾ ਜੋਤ ਅਨੇਹੀ।
चंदन भगता जोत अनेही, पर रब दे जिहड़े प्यारे ने ना वो ये तो वखरे आ थोड़े। चंदन है ना जिहड़ा संदल, कुछ एक गुण है, वो सिर्फ एक बांस की लकड़ी नू छड के हर रुख नू महका दिंदा। बांस अंदरों खाली है, उहदे विच छिलका ने थां थां ते गंढा ने, बांस ही जंगलों नू अग लाउंदा आपस विच टक्कर के। हुण उच्च पणी दा माण है, अंदरों थोथा ते खाली है, इस करके चंदन उहदे ते कम नहीं करदा। निम हो गए तधूड़ा हो गए संखिया, ये जहरां कौड़ियां चीज़ां, इन्हां ते भी कहिंदे चंदन अपना रस पा जांदा, खुशबू चाढ़ जांदा। साहब कहिंदे रब दे प्यारे चंदन भगतां जोत अनेही, कहिंदे उहनां अंदर जिहड़ी जोत वरतदी आ चंदन वर्गी है। बंदगी वाला जिहदे कोल बहिंदा उहनूं अपने वर्गा ही बना जांदा। सतनाम चंदन दा गुण, दीवे दा गुण है, बुझे हुए दीवे नूं जगा दिंदा। सतगुर कहिंदे अंदर जोत जगदी है, सच्चे नाम प्रेम ते इश्क दी जोत है, जो केवल एक रब नाल है, एक सच्चे नाल है, उस तो बगैर किसी की परवाह नहीं करो। इस करके बाणी कहती है रंग हसे रंग रोवे चुप पी कर जाके परवाह ना की किसे की माज। सच्चा है कहती परवाह नहीं कर, जिन्ना दे अंदर एक जोत जल प्रेम की जो कदे बुझदी नहीं। सर्वे परमल करना, सर्वे परमल करना, हुण जोत किते जगदी होवे ना जी, उहदी इक महक है, सानू पता लग जांदा वी इह मंदर विच गुरुद्वारे विच जोत जग रही है, महक होंदी है। किते चंदन दी धूप लगी होवे संदल दी, उह वी पता लग जांदा, उह पूरे एरिए च महकदी। पर आपां फ्यूम लाओगे ना, कोई ड्यूडेंट लाया, जिहने लाया उहदे नेड़े ही होणी, बाकी ते उही कुछ। सतगुर कहिंदे ਇਹ ਪਰਮਲ ਦੀਆਂ ਸੁਗੰਧਾਂ ਜਿਵੇਂ ਫੈਲਦੀਆਂ ਮਹਿਕਾਂ ਬਣ ਕੇ, ਨਾਮ ਜਪਣ ਵਾਲਿਆਂ ਵਿੱਚੋਂ ਪ੍ਰੇਮ ਦੀਆਂ ਸ਼ਹਿਬਰਾਂ ਇੱਦਾਂ ਲੱਗਦੀਆਂ ਨੇ, ਉਹ ਕਿਸੇ ਕੋਲ ਵੀ ਬਹਿ ਜਾਣ ਉਹ ਪੋਜ਼ਿਟਿਵ ਕਰ ਜਾਂਦੇ ਆ। ਉਹ ਜਿਹਦੇ ਕੋਲ ਬਹਿ ਕੇ ਉਹਨੂੰ ਇਹ ਲੱਗਦਾ ਮੇਰੇ ਆਪਣੇ ਹੀ ਨੇ, ਅਤੇ ਸਾਡੇ ਵਰਗਾ ਬਹਿ ਜੇ ਕਿਸੇ ਕੋਲ, ਅਗਲਾ ਕਹਿੰਦਾ ਯਾਰ ਜਾਊਗਾ। ਕਿੰਨੀ ਦੇਰ ਹੋ ਗਈ ਮੈਂ ਫੋਨ 'ਤੇ ਗੱਲ ਕਰ ਰਹੀ, ਰਸਤੇ 'ਚ ਘੇਰੀ ਖੜਾ, ਉਹ ਤੁਹਾਡੀ ਮਤਲਬ ਅਸੀਂ ਨੈਗੇਟਿਵ ਲੋਕ ਹਾਂ ਸਾਰੇ, ਜਿਹੜੇ ਪੋਜ਼ਿਟਿਵ ਨੇ, ਰੱਬ ਰੱਤੀਆਂ ਰੂਹਾਂ ਨੇ। ਸਤਿਗੁਰੂ ਕਹਿੰਦੇ ਚੰਦਨ ਭਗਤਾ ਜੋਤ ਇਹੀ, ਇਹਨਾਂ 'ਚ ਐਸੀ ਜੋਤ ਜਗਦੀ, ਕਹਿੰਦੇ ਉਹ ਪਰਮਲ ਵਰਗੀ ਹੈ, ਖੁਸ਼ਬੂ ਪਰਮਲ ਨਾਮ ਸੁਗੰਧ ਹੈ, ਕਹਿੰਦੇ ਹਰ ਇੱਕ ਹਿਰਦੇ 'ਚੋਂ ਮਹਿਕ ਆਉਂਦੀ ਪ੍ਰੇਮ ਦੀ, ਅਤੇ ਉਹ ਰੰਗ ਐਸਾ ਹੈ ਚੜ੍ਹਦੀ ਜਾਂਦਾ, ਰੰਗ ਲਾਗਤ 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 ਲੱਗਿਆ ਹੋਇਆ ਰੰਗ ਕੋਈ ਉਤਾਰ ਨਹੀਂ ਸਕਦਾ। ਕੇ ਪਟ ਭਾਂਡਾ ਕਹਿ ਨਾ ਕੋਈ, ਦੁਨੀਆਂ ਦੀ ਹਰ ਚੀਜ਼ ਝੂਠੀ ਹੋ ਸਕਦੀ ਹੈ, ਪਰ ਇੱਕ ਚੀਜ਼ ਹੈ ਘਿਓ ਦੇ ਭਾਂਡੇ ਨੂੰ ਹੱਥ ਲਾ ਕੇ ਕੋਈ ਨਹੀਂ ਕਹਿੰਦਾ ਮਿੱਠਾ ਹੋ ਗਿਆ। ਵੇਖਿਆ ਤੁਸੀਂ ਕਿਤੇ ਤੁਸੀਂ ਰੋਟੀ ਖਾ ਰਹੇ ਹੋ, ਕੋਈ ਚਮਚੇ ਨਾਲ ਘਿਓ ਪਾਉਂਦਾ, ਚੁੱਪ ਜਿਹਨੂੰ ਪਤਾ ਨਾ ਝੂਠਿਆ ਤਾਂ ਉਹ ਵੀ ਚੁੱਪ ਰਹੀਦਾ ਵੀ ਰਾਹ ਹੋ ਗਏ। ਮਰਦ ਕਹਿੰਦੇ ਜੂਠਾ ਨਹੀਂ ਮੰਨਿਆ। ਇੱਕ ਪੱਟ ਨਾਮ ਕੱਪੜਾ ਰੇਸ਼ਮ ਦਾ ਕੀੜਾ ਸਿਲਕ ਬਣਾਉਂਦਾ, ਸਹਿਤੂਤ ਦੇ ਰੁੱਖ। ਬਹੁਤ ਘੱਟ ਲੋਕ ਜਿਹੜੇ ਇਸ ਚੀਜ਼ ਨੂੰ ਵੇਖਦੇ ਆ, ਜਿਹਨੇ ਰੇਸ਼ਮ ਦੇ ਕੀੜੇ ਤੋਂ ਰੇਸ਼ਮ ਬਣਦਾ ਵੇਖ ਲਿਆ ਨਾ, ਉਹ ਕੱਪੜੇ ਨਹੀਂ ਪਾ ਸਕਦਾ, ਆਪਣੀ ਲਾੜ ਤੋਂ ਬਣਾਉਂਦਾ ਹੈ। ਸਤਿਗੁਰੂ ਕਹਿੰਦੇ ਹੈ ਤੇ ਰੇਸ਼ਮ ਦਾ ਕੱਪੜਾ ਇੱਕ ਜੂਠ ਹੈ, ਜੂਠਾ ਹੀ ਕੱਪੜਾ ਹੈ, ਕੀੜੇ ਦੀ ਜੂਠ ਹੈ, ਉਹਦਾ ਥੁੱਕ ਹੈ, ਸਿਲਾਈ ਪਾ ਉਹਦਾ, ਜਿੱਥੋਂ ਰੇਸ਼ਮ ਬਣਾਇਆ ਜਾਂਦਾ, ਰੇਸ਼ਮ ਦੇ ਕੀੜੇ ਪਾਲੇ ਜਾਂਦੇ ਨੇ ਇੰਡਸਟਰੀ ਦੇ ਵਿੱਚ, ਵੱਡੇ ਵੱਡੇ ਬਾਗ ਲਾਏ ਜਾਂਦੇ ਆ। ਸਤਿਗੁਰੂ ਕਹਿੰਦੇ ਘਿਓ ਦਾ ਬਰਤਨ ਸਦੀਆਂ ਬਾਅਦ ਵੀ ਚੁੱਕ ਲਓ ਤੇ ਸਾਫ਼ ਹੀ ਮੰਨਿਆ ਜਾਂਦਾ, ਜਿਹੜੇ ਭਾਂਡੇ 'ਚ ਘਿਓ ਪਾਇਆ ਨਾ ਉਹਨੂੰ ਸੁੱਚਾ ਹੀ ਮੰਨੀ ਜਾਂਦੇ ਲੋਕ, ਮਿੱਟੀ ਦਾ ਭਾਂਡਾ ਤੇ ਰੇਸ਼ਮ ਦਾ ਕੱਪੜਾ ਉਹਦੀ ਕੋਲ ਸਾਫ਼ ਮੰਨਿਆ ਜਾਂਦਾ। ਇਸੇ ਕਰਕੇ ਲੋਕ ਉਹਨੂੰ ਸ਼ਿੰਗਾਰ ਬਣਾਉਂਦੇ, ਬੜੇ ਲੋਕ ਨੇ ਜਿਹੜੇ ਸਿਲਕ ਦੇ ਕੱਪੜੇ ਪਾਉਣਾ ਪਸੰਦ ਕਰਦੇ ਆ, ਸਿੰਥੈਟਿਕ ਸਿਲਕ ਨਹੀਂ ਓਰੀਜਨਲ, ਹਜ਼ਾਰਾਂ ਰੁਪਏ ਦਾ, ਕਿਉਂ ਜੇ ਵੇਖਿਆ ਜਾਵੇ ਉਹ ਠੰਡਾ ਹੈ, ਜਿਹੜਾ ਅਸਲੀ ਸਿਲਕ ਜਿਹੜਾ ਮਿਲਾਵਟੀ ਹੈ ਉਹ ਤਾਂ ਪਾਇਆ ਨਹੀਂ ਜਾਂਦਾ, ਅੱਗ ਲਾਉਂਦਾ ਸਰੀਰ ਨੂੰ, ਸਿੰਥੈਟਿਕ ਹੈ, ਵਾਈਬ੍ਰੇਟ ਹੁੰਦਾ ਹੈ, ਐਨਰਜੀ ਡਿਵੈਲਪ ਕਰਦਾ, ਪਰ ਜਿਨ੍ਹਾਂ ਨੇ ਅਸਲ ਦੇ ਵਿੱਚ ਉਹ ਸਿਲਕ ਪਾਇਆ ਹੈ ਉਹ ਕੱਪੜਾ ਪਾਇਆ। ਗੁਰੂ ਸਾਹਿਬ ਕਹਿੰਦੇ ਉਹਨੂੰ ਕੋਈ ਜੂਠਾ ਨਹੀਂ ਮੰਨਦਾ। ਪੁਰਾਤਨ ਸਮੇਂ 'ਚ ਰਾਜੇ ਮਹਾਰਾਜੇ ਜਿੰਨੀਆਂ ਰਾਣੀਆਂ ਸੀ ਉਹ ਸਿਲਕ ਦੀਆਂ ਚੁੰਨੀਆਂ ਰੇਸ਼ਮ
गुरु साहबां दे वल वेखो कि तुसीं पुराने समय रेशम दे रुमाले रेशम दे चलोए रेशम दीआं लोड़ां सच्चा मन्निया जांदा ठंडा मन्निया जांदा है। हुण अज कल वाला रेशम ना सोच लिओ कि एवें इत्थे कथा सुन के सूट पड़ा के बह जाओ ते कल मेरे गल वीर ते पाठ साहब गर्मी बड़ी आउंदी है तुसीं ते ठंडा हुंदा क्योंकि कई बहुत चढ़ती कहाड़ है फुलो बहुत छेती कर लेंगे। गुरु साहब इतने जिक्र करते हैं कि रेशम का कपड़ा सच्चा सुचा है उन्हें हाथ लाया भी मैला भी मलिया जाता कोई झूठा बनता नहीं ऐसा भगत वर्ण में होए कहते मेरे भगत रेशम के कीड़े वर्गे आ जेड़े अपनी लार तो जिवे कीड़ा दूजे लिए कपड़ा बनाउंदा तन ढकण वास्ते कहते ऐसा भगत वर्ण में होए मेरा भगत रब का प्यारा कहते किसी भी वर्ण विच हो सकता है भावे चमारा विचो हो गए खतरिया हो गए किसी जात चो हो गए बाल गीता चो हम कदे नहीं कोई माड़ा कहता वह पवित्र ही है पूजनीय ही है। हम जो भगतान की बाणी पढ़ते सतगुर सारियां कट्ठे किया हो सब की बाणी दर्द है कदे होया किसी के मन भी अरे क्यों लिखा नहीं चा चढ़ता सत्कार बनता है मर्द कहते मेरे भगत ऐसे वर्ण विच जग विच होणगे जो रेशम के कीड़े वाग महान हो उस कपड़े वर्गे हो चंदन वाग सुगंधियां बनाऊंगे क्योंकि जीवन ऐसा दूजे नहीं जिंदे हन नाम रहे लिव लाए जेड़े रब्बा तेरे नाम नाल लिव जोड़ के रखते ने अंदरों नीवे होके गल उन्हां दी करदे आ एवें नहीं मेरे वांगू आकड़ दा वेवा गुरु वाहगुरु कई तो फंकारे मारते पढ़ते सत वांगू वेखो तुसीं पार्क बड़ के गए हां जान के वाहगुरु कई बार डर लगता यार उपर नूं पता नहीं कदों कूणी मारते जाता है भरा होए आपदे फंकारे ये अजकल बड़ा ट्रेंड चल रहा अंदर जहर भरे नफरत ईर्ष्या विरले ने जिन्हां दे अंदर वाहिगुरू का शब्द आता तो पार्क पिछे भजन वाला भी कहता यार सुन के लगा वाहिगुरू करता आनंद आता है। गुरु साहब कहते ऐसे भगत रब के प्यारे होणगे ते अज भी हन जिन्हां कोल सुगंधियां आउंदियां ने कोल बैठ नूं चित करदा है क्योंकि वह अंदरों बाहर एक मित हन सच्ची लिव जुड़ी हुई है उन्हां दी लिव ने हिरदा कर देना साची दे वै पिंड देहे निमाणी देहे निमाणी दे वै बच्चों क्या करे बेचारी। गुरु साहब कहते जे तेरी निव सची है नहीं फिर की करेगा तू किसे काम है तेरे अंदर भगती नहीं तेरी आत्मा तेरा हिरदा पवित्र नहीं है तू बाहरों धर्म का लिवास पाई फिरदा बादल नूं कह रहे सब भी समझाते कुछ नहीं होना जब तक साहब कहते तेरा हिरदा उच्चा सुचा नहीं बनता तेरी जात मैटर नहीं करती तेरा वर्ण केड़ा है तेरा धर्म केड़ा है क्योंकि तेरी लिव सची है तेरा जीवन पवित्र है तेरे मन दे विच पवित्रता रखी हुई है नानक जिन दर भिखिया पाए नानक जिन दर भिखिया पाए सतगुरु कहते मैं उन्हां रब दे प्यारियां दे दर तो भीख मंगदा किड्डी वड्डी निवरता गुरु नानक साहब जी रब तो नहीं मैं उस दाते दे प्यारियां तो भीख मंगदा जिहड़े रब तो बिना किसी तो भीख नहीं मंगदे आखो सत नाम भीख मंगदा कादी नाम दी प्यास दी प्यास लगूगी ते पानी दे फायदे बड़े आ बिना प्यास तो पानी पियोगे एहो पानी जिंदगी कटाएगा नुकसान करेगा। अज मैडिकल माफिया चलता है अज तो ना 30 साल पहला कोई नहीं सी किसी नूं कहिंदा वी इन्ना पानी पियो इन्ने लीटर पियो ते क्यों है WHO दी शरारतां ने पानी पिलाओ लोकां इन्हां नूं इन्ना बीमार कर दिओ भी कोई दवाई बूटी काम ना करे हैल्थ कार्ड बनाओ जोर सारे ये भर्ती होणगे कुछ ना कुछ होया रहना इन्हां ते हो भी रहा जी तुसीं कैसे मार्केट विच चले जाओ तुहानूं मैडिकल 5 तों 10 मिलणगे एक थां ते बहुत ज़्यादा मिलणगे कारण की है उत्थे भी पीड़ां लगीआं गेमां चलाकीआं क्योंकि बंदा अपना सिस्टम भुल गया बिना प्यास तो पानी पी जाता बिना भुख तो रोटी खाई जाता असं टाइम देख के रोटी खाने बिना भुख तो भी एक बात क्या खानी खानी है लगे ना लगे
ਗੁਰੂ ਸਾਹਿਬ ਕਹਿੰਦੇ ਪਿਆਸ ਲਾਓ ਤੇ ਜਿਹਨਾਂ ਨੂੰ ਪਿਆਸ ਲੱਗੀ ਉਹ ਅੰਦਰੋਂ ਜੁੜੇ ਹੋਏ ਨੇ, ਅੰਦਰੋਂ ਰੱਬ ਨਾਲ ਪ੍ਰੇਮ ਕਰਦੇ ਆ, ਪ੍ਰੀਤ ਕਰਦੇ ਆ। ਪ੍ਰੀਤ ਕਾਹਦੇ ਨਾਲ? ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ।